रेडी हो चुके आया। आ देखो जी, पेटी नूं कवर चाड़ दिता है, हुण तुहाडे सामने सिस्टम तैयार किया जाएगा। आएगी थलड़ी साइड बाइक, इस तरह कवर चाड़ना है। कटिंग भी करती है, देखो कटिंग की थी गई। लाइटां उत्थे लानियां जिथे दिखन ना जाली दे हिसाब नाल। इनू आपां कनेक्शन एम्प तों ही देना है। वधिया तरीके नाल चंगी तरह टेप कर देनी क्योंकि जाली लोहे की होंगी है, कई बार शॉर्ट भी रहता है जो टेप अच्छी तरह हो। वधिया तरीके टेप करो, टेप ज़्यादा नहीं मोटा जहा, मोटा जहा नहीं करना, तुम नॉर्मल टेप थोड़ी जी करनी वधिया तरीके। वीडियो में लाइक जरूर कराया करो, शेयर तो चलो मैंने पता किसी ने नहीं करनी, इन्ना टाइम किसी को नहीं होंगे। लाइक जरूर कर दिया करो। कमेंट करके दस्या करो किहो जिहा सिस्टम तुहानू चाहिए, उस उदां दा सिस्टम आप तैयार करके वीडियो बना के पा देंगे। बाकी वायरिंग दिखनी नहीं चाहिए, यदि बढ़िया तरीके ना करे।
ਇਹ ਨੋਰਮਲ ਸਿਸਟਮ ਤਿਆਰ ਕਰ ਰਹੇ ਹਾਂ ਆਪਾਂ, ਜਿੱਦਾਂ ਗਾਹਕ ਕੋਈ ਸਸਤਾ ਮੰਗਦਾ ਹੈ ਉਸ ਹਿਸਾਬ ਨਾਲ ਕਾਫੀ ਸਭ ਨੋਰਮਲ ਚੀਜ਼ਾਂ ਲਾ ਰਹੇ ਵਿੱਚ, ਜ਼ਿਆਦਾ ਮਹਿੰਗਾ ਨਹੀਂ ਹੈ ਕੁਛ। ਬਾਕੀ ਮਿਨਰ ਵਾਲਾ ਸਿਸਟਮ ਵੀ ਆਪਾਂ ਤਿਆਰ ਕਰ ਲੈਂਦੇ, ਸ਼ੀਸ਼ੇ ਵਾਲਾ ਜਿਹਨੂੰ ਕਹਿ ਦਿੰਦੇ, ਪਿੱਛੇ ਐਂਪ ਲਾ ਦਈਦੇ ਆ, ਸੀਲਿੰਗ ਵੀ ਕਰ ਲਈ ਦੀ ਛੱਤਰੀ ਦੀ, ਜੇ ਕੋਈ ਮੇਰਾ ਭਰਾ ਚਾਹਵਾਨ ਹੋਵੇ ਤਾਂ ਆਪਾਂ ਸੀਲਿੰਗ ਕਰ ਸਕਦੇ ਛੱਤਰੀ ਦੀ। ਫਿਰ ਇਸ ਤੋਂ ਅੱਗੇ ਬੂਫਰ ਕੈਨੋਡ ਦਾ ਬੂਫਰ ਹੈ, ਕਾਫੀ ਚੱਲਦਾ ਸੀ ਪਹਿਲਾਂ, ਹੁਣ ਨਹੀਂ ਚੱਲਦਾ ਜ਼ਿਆਦਾ, ਇਹ ਨੋਰਮਲ ਸਿਸਟਮ ਹੈ, ਇਸ ਕਰਕੇ ਆਪਾਂ ਕੈਨੋਡ ਲਾ ਰਹੇ ਹਾਂ। ਸ਼ੋਲਡਰ ਵੀ ਕਰ ਲਈਦਾ ਪਰ ਆਪਾਂ ਨਹੀਂ ਕਰਨਾ, ਕੋਈ ਦਿੱਕਤ ਨਹੀਂ, ਕੋਈ ਚੱਕਰ ਨਹੀਂ, ਸ਼ੋਲਡਰ ਕਰੋ ਚਾਹੇ ਨਾ ਕਰੋ, ਕਰ ਲਏ ਤਾਂ ਵਧੀਆ ਗੱਲ ਹੈ ਪਰ ਆਪਾਂ ਘੱਟ ਹੀ ਕਰੀਦਾ।
ਆ ਜੀ ਬੂਫਰ ਦੀ ਵੀ ਤਾਰ ਪਾਲੀ ਹੁਣ ਆਪਾਂ ਬੂਫਰ ਵੀ ਲਾ ਦੇਣਾ ਹੈ ਇਹ ਨੋਰਮਲ ਸਿਸਟਮ ਆ ਮੈਂ ਤੁਹਾਨੂੰ ਕਹੀ ਜਾ ਰਿਹਾ ਜ਼ਿਆਦਾ ਮਹਿੰਗਾ ਨਹੀਂ ਹੈ ਸਸਤਾ ਸਿਸਟਮ ਆ ਤਿਆਰ ਕਰ ਰਹੇ ਹਾਂ ਕਿਸੇ ਵੇਲੇ ਮੇਰੇ ਵਰਗਾ ਗਰੀਬ ਭਰਾ ਆ ਜਾਂਦਾ ਕੋਈ ਇਸ ਕਰਕੇ ਮੈਂ ਉਹਦੇ ਲਈ ਸਿਸਟਮ ਤਿਆਰ ਕਰ ਰਿਹਾ ਕਿਸੇ ਨੂੰ ਮੋੜਨਾ ਨਹੀਂ ਆਪਾਂ ਇਹਦੇ ਵਿੱਚ ਫੋਰ ਚੈਨਲ ਲੈਂਪ ਮਿਲ ਜਾਣਾ ਆ ਓਵਲ ਮਿਲ ਜਾਣੇ ਆ ਮਾਰਕੀਟ ਦੇ ਵਿੱਚ ਨਵੇਂ ਓਵਲ ਆਏ ਆ ਗਰੰਟੀ ਪੂਰੀ ਮਿਲੀ ਆਪਾਂ ਨੂੰ ਇਹਦੀ ਚੱਲਦੇ ਵੀ ਵਧੀਆ ਥੋੜ੍ਹੇ ਜਿਹੇ ਸਾਈਜ਼ ਵਿੱਚ ਵੱਡੇ ਨੇ ਜਾਪਦੇ ਮੈਨੂੰ ਹੋਰ ਕੋਈ ਦਿੱਕਤ ਨਹੀਂ ਹੈ ਹੁਣ ਇਸੇ ਤਰ੍ਹਾਂ ਅਗਲੇ ਸਪੀਕਰ ਦੀਆਂ ਲਾਈਟਾਂ ਲਾ ਦੇਣੀਆਂ ਨਾਲ ਆਪਾਂ ਪਹਿਲੇ ਹੁਣ ਆਹ ਵਾਇਰਿੰਗ ਬਾਹਰ ਕੱਢ ਲਈ ਆਹ ਲਾਈਟਾਂ ਦੀ ਹੋ ਗਈ ਜੀ ਆਹ ਸਪੀਕਰ ਦੀ ਹੋ ਗਈ ਉੱਧਰਲੇ ਦੀ ਆਹ ਹੋ ਗਈ ਬੂਫਰ ਦੀ ਹੁਣ ਇੱਕ ਸਪੀਕਰ ਰਹਿ ਗਿਆ ਅਤੇ ਇੱਕ ਲਾਈਟਾਂ ਰਹਿ ਗਈਆਂ ਉਹ ਲਾ ਕੇ ਅਤੇ ਫਿਰ ਆਪਾਂ ਤਾਰਾਂ ਬਾਹਰ ਕੱਢ ਦੇਣੀਆਂ ਨੈਗਟਿਵ ਪੋਜ਼ੀਟਿਵ ਸਹੀ ਲਾਉਣੀ ਹੈ ਜੋ ਮਰਜ਼ੀ ਹੋ ਜਾਵੇ ਨੈਗਟਿਵ ਪੋਜ਼ੀਟਿਵ ਗਲਤ ਨਹੀਂ ਹੋਣੀ ਚਾਹੀਦੀ ਇਹਨਾਂ ਆਵਾਜ਼ 'ਚ ਫਰਕ ਹੁੰਦਾ ਹੈ ਇਹ ਨੈਗਟਿਵ ਪੋਜ਼ੀਟਿਵ ਗਲਤ ਲਾ ਦਈਏ ਉਹਦੇ ਸਪੀਕਰ ਹੁਣ ਤੁਹਾਨੂੰ ਵਾਇਰਿੰਗ ਬਾਰੇ ਦੱਸਾਂਗੇ ਐਮਪ ਦੀ ਵਾਇਰਿੰਗ ਕਿੱਦਾਂ ਕਰੀ ਦੀ ਹੈ ਹੁਣੇ ਦੱਸਾਂਗੇ ਤੁਹਾਨੂੰ ਬਾਕੀ ਸਿਸਟਮ ਚਲਾ ਕੇ ਵੀ ਨੈਗਟਿਵ ਪੋਜ਼ੀਟਿਵ ਸਹੀ ਹੋ ਜਾਂਦੀ ਹੈ ਸਿਸਟਮ ਚਲਾ ਕੇ ਵੀ ਚੈੱਕ ਕੀਤੀ ਜਾ ਸਕਦੀ ਹੈ ਉਹ ਵੀ ਦੱਸਾਂਗੇ ਤੁਹਾਨੂੰ ਹੌਲੀ ਹੌਲੀ ਵੀਡੀਓ ਬਣਾ ਕੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਸ਼ੇਅਰ ਚਲੋ ਨਾ ਕਰੋ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿਹੋ ਜਿਹਾ ਸਿਸਟਮ ਚਾਹੀਦਾ ਉਹੋ ਜਿਹਾ ਸਿਸਟਮ ਤਿਆਰ ਕਰਕੇ ਵੀਡੀਓ ਬਣਾ ਕੇ ਪਾ ਦਾਂਗੇ ਬਾਕੀ ਵਾਧੂ ਤਾਰਾਂ ਵਿੱਚੇ ਪੇਟੀ ਦੇ ਲੋੜ ਪੈ ਜਾਂਦੀ ਹੈ ਤਾਰਾਂ ਦੀ ਇਸ ਕਰਕੇ ਇਹਨੂੰ ਵਾਧੂ ਨੂੰ ਵਿੱਚੇ ਹੀ ਵਾੜ ਦਿਓ
ਮੋਟੀ ਤਾਰ ਪਾੜੇ ਬਾਕੀ ਪਲੇਅਰ ਦੀ ਵਾਇਰਿੰਗ ਵੀ ਆਪਾਂ ਪਾ ਲਈ ਆ ਦੇਖੋ ਜਿਹੜੀ ਪਲੇਅਰ ਨੂੰ ਜਾਣੀ ਆ ਐਂਪ ਦੇ ਥੱਲੇ ਦੇ ਤੀਆਂ ਆਪਾਂ ਤਾਰਾਂ ਆ ਦੇਖੋ ਅਤੇ ਪਲੇਅਰ ਨੂੰ ਜਾਣੀ ਵਾਇਰਿੰਗ ਯੂ ਐਸ ਬੀ ਪਲੇਅਰ ਨੂੰ ਉਹਦੀ ਵਾਇਰਿੰਗ ਪਾ ਲਈ ਆਪਾਂ ਐਂਪ ਦੇ ਥੱਲੇ ਦੇ ਤੀ ਬਹੁਤਾ ਖਲਾਰਾ ਜਿਹਾ ਨਾ ਰਹੇ ਇਹ ਵੀ ਤੁਹਾਡੇ ਸਾਹਮਣੇ ਪਾਈ ਸਭ ਤੋਂ ਪਹਿਲਾਂ ਨੈਗਟਿਵ ਪੋਜ਼ਿਟਿਵ ਸਹੀ ਲਾਓ ਆਵਾਜ਼ ਆਪਣੇ ਆਪ ਹੀ ਵਧੀਆ ਹੋਵੇ ਵੀਡੀਓ ਜ਼ਿਆਦਾ ਲੰਬੀ ਹੋ ਚੁੱਕੀ ਹੈ ਮੇਰੇ ਹਿਸਾਬ ਨਾਲ ਅਤੇ ਇਹਨੂੰ ਵੇਖਿਓ ਜ਼ਰੂਰ ਐਂਡ ਤੱਕ ਵੇਖਿਓ ਵੀਡੀਓ ਤੁਹਾਨੂੰ ਪਤਾ ਲੱਗੇਗਾ ਕਿੱਦਾਂ ਸਿਸਟਮ ਚਲਾਈਦਾ ਘਰ ਵੀ ਤਿਆਰ ਕਰ ਸਕਦੇ ਹੋ ਤੁਸੀਂ ਇਹ ਕਿ ਸਾਡੇ ਕੋਲ ਸਾਰਾ ਸਮਾਨ ਹੁੰਦਾ ਹੈ ਇਸ ਕਰਕੇ ਕੋਈ ਦਿੱਕਤ ਨਹੀਂ ਆਉਂਦੀ ਸਾਨੂੰ ਲੈ ਦਿੱਤਾ ਇਹ ਜਿਹੜੀ ਮੇਨ ਤਾਰ ਹੈ ਨਾ ਇਹ ਵਾਲੀ ਇਹ 4.5 meter ਹਰ ਟਰੈਕਟਰ ਨੂੰ ਆ ਜਾਂਦੀ ਤਕਰੀਬਨ ਜਿਹਦੀ ਬੈਟਰੀ ਪਿੱਛੇ ਰੱਖੀ ਹੋਏ ਕਈਆਂ ਦੀ ਬੈਟਰੀ ਅੱਗੇ ਹੁੰਦੀ ਹੈ ਆ ਦੇਖੋ ਪਾਈਪ ਖੜ ਛੋਟਾ ਇਹਨੂੰ ਵਧੀਆ ਤਰੀਕੇ ਨਾਲ ਪਾਈਪ 'ਚ ਪਾ ਲੈਣਾ ਮੈਂ ਇਹ ਹੋ ਗਈ ਤੁਹਾਡੀ ਮੇਨ ਤਾਰ ਜਿਹੜੀ 12 volt ਵਾਲੀ ਹੈ ਪਲੇਅਰ ਵਾਲੀ ਤਾਰ ਜੋੜ ਦੇਣੀ ਹੈ ਅਤੇ ਇਹਨੂੰ ਇੱਦਾਂ ਵਧੀਆ ਤਰੀਕੇ ਨਾਲ ਟੇਪ ਕਰ ਲਓ ਇਹਦੀਆਂ ਤਾਰਾਂ ਅਲੱਗ ਨਾ ਹੋਵੇ ਆਹ ਦੇਖੋ ਕਰਦੇ ਬੰਦ ਹੋਣੇ ਆਹ ਦੇਖੋ ਇੱਦਾਂ ਟੇਪ ਕਰ ਲਓ ਇੱਦਾਂ 2 ਜਗ੍ਹਾ ਬਣਾ ਲੈਣੀ ਆ ਵਿੱਚ ਵਧੀਆ ਤਰੀਕੇ ਨਾਲ ਆ ਜਾਂਦੀ ਆ ਜਿਹੜੇ ਮੇਰੇ ਨਵੇਂ ਵੀਰ ਭਰਾ ਚੈਨਲ 'ਤੇ ਸਬਸਕ੍ਰਾਈਬ ਜ਼ਰੂਰ ਕਰਿਓ ਬੰਦ ਕਰ ਦਿੰਦਾ ਇਸੇ ਤਰ੍ਹਾਂ ਰੈਮ ਦੀ ਤਾਰ ਹੈ ਸਵਿੱਚ ਵਾਲੀ ਤਾਰ ਜਿਹਨੂੰ ਕਹਿ ਦਿੰਦੇ ਆਹ ਵੇਖੋ ਰੈਮ ਦੀ ਤਾਰ ਇੱਥੇ ਰੈਮ ਲਿਖਿਆ ਹੋਇਆ ਹੈ ਇਹਦਾ ਮਤਲਬ ਹੁੰਦਾ ਸਵਿੱਚ ਪੁਸ਼ ਪੁਲ ਸੋ ਚਲਾ ਦਿੰਦੇ ਨਾ ਆਪਾਂ ਉਸ ਤੋਂ ਔਨ ਹੁੰਦੀ ਆ ਆਹ ਗਰਾਊਂਡ ਅਰਥ ਆਹ 12 volt ਇਹ ਮੇਨ ਤਾਰ ਲਾਉਣੀ ਬੈਟਰੀ ਤੋਂ ਆਪਾਂ ਅਰਥ ਲਾ ਦੇਣੀ ਆਪਾਂ ਟਰੈਕਟਰ ਦੇ ਕਿਸੇ ਵੀ ਹਿੱਸੇ ਤੋਂ ਲਾ ਸਕਦੇ ਹਾਂ ਆਹ ਬਾਕੀ ਆ ਸਵਿੱਚ ਵਾਲੀ ਤਾਰ
ਇਹਦੇ ਨਾਲ ਹੀ ਆਪਾਂ ਲਾਈਟਾਂ ਦਾ ਕਨੈਕਸ਼ਨ ਦੇ ਦੇਣਾ। ਅਤੇ ਇੱਕ ਆਪਾਂ ਫਲੇਅਰ ਵਾਲਾ ਦੇ ਦੇਣਾ, ਫਲੇਅਰ ਨੂੰ ਦੇਣਾ ਇੱਕ ਵਾਰ ਸਵਿੱਚ ਵਾਲਾ ਕਰੰਟ। ਆਹ ਦੇਖੋ ਹੌਲੀ ਹੌਲੀ ਦੇਖੋਗੇ ਤਾਂ ਸਾਰਾ ਪਤਾ ਲੱਗ ਜਾਣਾ, ਐਡੀ ਕੋਈ ਗੱਲ ਵੀ ਨਹੀਂ ਹੁੰਦੀ। ਮੇਰੇ ਵੀ ਲਾਈਕ ਜ਼ਰੂਰ ਕਰਿਆ ਕਰੋ, ਬਾਕੀ ਕਮੈਂਟ 'ਚ ਦੱਸੋ ਕਿੱਦਾਂ ਦਾ ਸਿਸਟਮ ਚਾਹੀਦਾ ਤੁਹਾਨੂੰ, ਉਹ ਹੀ ਤਿਆਰ ਕਰਦੇ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਪਾ ਦਾਂਗੇ, ਜਿੱਦਾਂ ਮਰਜ਼ੀ ਦੇਖ ਕੇ ਤੁਸੀਂ ਤਿਆਰ ਕਰ ਸਕਦੇ ਹੋ। ਆਹ ਟੇਪ ਜ਼ਰੂਰ ਕਰਨੀ ਹੈ, ਤਾਰਾਂ ਨਾ ਲਗਵਾਉਣਾ। ਇਹ ਰੈਮ ਵਾਲੀ ਤਾਰ ਹੋ ਗਈ, ਇਹ ਵੀ ਤਕਰੀਬਨ 4.5 ਮੀਟਰ ਹੀ ਹੁੰਦੀ ਹੈ ਜੇ ਸੁੱਚ ਅੱਗੇ ਲਾਉਣਾ ਹੋਵੇ। ਕਈ ਤਾਂ ਐਂਪ ਦੇ ਲਾਗੇ ਲਾ ਦਿੰਦੇ, ਉਹ ਵੀ ਤੁਹਾਨੂੰ ਦੱਸ ਦਾਂਗੇ ਕਿਸ ਤਰ੍ਹਾਂ ਲਾਉਣਾ। ਆਪਾਂ ਵੀ ਲਾਗੇ ਹੀ ਕਰ ਦਿੰਦੇ ਇਹਨੂੰ, ਲਾਗੇ ਕਰ ਦਈਏ ਕਿ ਨਾ ਅੱਗੇ ਰੱਖ ਦਈਏ, ਲਾਗੇ ਹੀ ਕਰ ਦਿੰਦੇ ਜਾਣ ਦਈਏ। ਇਹ ਵੀ 4.5 ਮੀਟਰ ਇਸੇ ਤਰ੍ਹਾਂ ਅੱਗੇ ਅਰਥ ਆ ਗਿਆ ਗਰਾਊਂਡ ਜਿਹਨੂੰ ਕਹਿ ਦਿੰਦੇ। ਇਹ ਵੀ ਮੋਟੀ ਤਾਰ ਹੀ ਲੱਗਣੀ ਇੱਥੇ ਗਰਾਊਂਡ ਵਾਲੀ। ਅਰਥ ਦੇ ਕਰੰਟ ਪ੍ਰੋਪਰ ਹੋਣਾ ਚਾਹੀਦਾ ਹੈ, ਦੋਵੇਂ ਬਰਾਬਰ ਮਾਤਰਾ ਵਿੱਚ ਮਿਲਦੇ ਸਭ ਤੋਂ ਵਧੀਆ। ਜ਼ਿਆਦਾ ਨਹੀਂ ਹੈ, ਚਲੋ 2.5 ਮੀਟਰ ਤਾਰ ਪਾ ਦਿੱਤੀ ਆ ਤੋਂ ਵਾਲੀ, ਜ਼ਿਆਦਾ ਨਹੀਂ। ਦੇਖੋ ਜੀ ਇਹ 4 mm ਦੀ ਤਾਰ ਹੈ, ਵਧੀਆ ਵਾਲੀ ਤਾਰ ਹੈ, ਮਾੜੀ ਤਾਰ ਨਹੀਂ ਵਰਤੀ ਜਾਂਦੀ ਇੱਥੇ, ਕਿਉਂਕਿ ਫਿਰ ਪ੍ਰੋਪਰ ਕਰੰਟ ਨਹੀਂ ਮਿਲਦਾ ਮਾੜੀ ਤਾਰ ਦੇ ਨਾਲ। ਇੱਦਾਂ ਹੀ ਇਸੇ ਤਰ੍ਹਾਂ ਇਹਨੂੰ ਵੀ ਟੇਲ ਕਰ ਲਈਏ। ਜਿਹੜੀਆਂ ਤਾਰਾਂ ਅਲੱਗ ਨਾ ਹੋਣ, ਇਸ ਤਰ੍ਹਾਂ ਇਹਨੂੰ ਫਿਰ ਟੇਪ ਕਰ ਲਓ ਥੋੜ੍ਹੀ ਥੋੜ੍ਹੀ। ਬਾਕੀ ਪਾਈਪ ਵਿੱਚ ਪਾ ਦੇਣਾ ਇਹਨੂੰ ਵਧੀਆ ਤਰੀਕੇ ਨਾਲ।
ਆਹ ਦੇਖੋ ਜੀ, ਇਹਨੂੰ ਪਾਈਪ ਦੇ ਵਿੱਚ ਪਾ ਦੇਣਾ ਨਾਲ ਰੱਖ ਕੇ, ਵਾਇਰਿੰਗ ਵਧੀਆ ਤਰੀਕੇ ਨਾਲ ਹੋ ਜਾਂਦੀ ਪਾਈਪ ਦੇ ਵਿੱਚ ਪਾ ਕੇ। ਨਾਲ ਟੇਪ ਕਰ ਦਿਓ ਪੂਰੀ ਜੀ ਪਾਈਪ ਲੱਥੇ ਨੂੰ। ਮੀਟਰ ਨਾਲ ਤਾਰਾਂ ਚੈੱਕ ਕਰ ਕਰਕੇ ਲੱਭ ਲਓ ਕਿਹੜੀ ਕਿੱਥੋਂ ਆ ਰਹੀ ਆ, ਇਸੇ ਤਰ੍ਹਾਂ ਇਹ ਹੋ ਗਈ ਮੇਨ। ਤਾਰ ਮੂੰਹ ਨਾਲ ਨਹੀਂ ਛਿੱਲਣੀ, ਮੈਂ ਤਾਂ ਚਲੋ ਵੈਸੇ ਛਿੱਲ ਨਹੀਂ, ਪਰ ਇਸ ਵਿੱਚ ਕੈਮੀਕਲ ਹੁੰਦਾ ਜੀ, ਬਸ ਕੇ ਰਹੋ ਕੱਟਣਾ ਸ਼ੁਰੂ। ਹੁਣ ਆਪਾਂ ਬੈਟਰੀ ਤੋਂ ਤਾਰਾਂ ਲਾ ਕੇ ਚੈੱਕ ਕਰਦੇ ਹਾਂ ਸਿਸਟਮ। ਉਹਨਾਂ 'ਤੇ ਕੋਮਨ ਵੀ ਹੋ ਜਾਂਦਾ ਹੈ, ਪਰ ਆਪਾਂ ਵਾਈ ਲੀਡਾਂ ਲਾ ਲੈਂਦੇ ਹਾਂ ਇਹਦੇ ਨਾਲ।